Hello everyone, here is Raman Sharma as an IELTS trainer. Today I would definitely use two languages. I'll definitely use English as well as Punjabi or try karunga thodi bahut Hindi bhi ho jaye kyunki bahut sare bacche demand karde hain sometimes they do not understand the language. So ikko video de vich bahut tarah de way de naal tanu padhaunga, try karunga. It would be really best experience for all, so they would definitely understand. Today we people are going to learn guys writing task. राइटिंग टास्क टू दी मैं जो टाइप हैगी वो करवाऊंगा, दैट इज कॉल्ड अ डायरेक्ट क्वेश्चन. अज तक आपां अग्री डिसअग्री किया, प्रॉब्लम सोल्यूशन किया, एडवांटेज डिसएडवांटेज बोथ भी हो गया, पॉजिटिव नैगेटिव हो गया, बहुत तरह दीयां टाइप्स होंदियां नेगियां, पर इहदी एक टाइप बच्चे दैट इज कॉल्ड डायरैक्ट क्वेश्चन. द टाइम अ चाइल्ड कैन कन्फ्यूज वैन ही और शी हैव नैवर लिसन अबाउट दिस टाइप. अज मैं सिखाऊंगा कि आपां इस टाइप नूं किवें लिख सकते हैं. नंबर वन. सैकेंड, मैं बहुत बच्चों के मन च वहम होंगे वोकैबलरी लैके, स्ट्रक्चर लैके, आइडियाज लैके, ईच एंड एवरीथिंग. गायज डेफिनेटली बिलीव ऑन मी इन दिस वीडियो यू पीपल वुड डेफिनेटली अंडरस्टैंड द स्ट्रक्चर, वोकैबलरी, हाउ टू राइट, हाउ टू मैनेज, हाउ टू प्लान, हाउ टू मेक आइडिया. बट एवरीथिंग डिपेंड्स ऑन यू दैट इफ यू पीपल वुड अप्लाई, यू पीपल वुड डेफिनेटली गेट स्कोर, डिजायरेबल स्कोर, वट एवर यू वॉन्ट. So without wasting time, I'll definitely help you to show a task and hope that you people would understand very easily. Even main is video de vich try karunga ke jive jive structure nu samjhaunga te us level te liya ke jive main kehna hunna task statement hunde ya explanation hunde ya ja for example idi example hundi hai da effect hunda. सब कुछ कली कली चीज डीपली पढ़ाऊंगा, तो एक एक बच्चे वोकैबलरी सुनाने हम ईच एंड एवरीथिंग. सो टाइम नहीं वेस्ट कर दे, आप शुरू कर दे. सो दैट्स इट. जो अपना टॉपिक है बच्चे डायरेक्ट क्वेश्चन हैगा, डायरेक्ट क्वेश्चन का जो अपना टॉपिक हैगा वो है लेट्स रीड. मैंने फोटोशॉप तां खोलिया क्योंकि मैं बहुत तरह दी चीजा करके दिखा सकता तुहानू. दैट्स फाइन. टॉपिक का नेम है Some people think that killing animals for food is cruel. बहुत लोग सोचते हैं कि जानवरों को खाने के लिए मारना एक बहुत पाप भरिया काम हैगा. Others claim that animals are necessary part of diet. बल्कि दूसरे सोचते हैं कि नहीं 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 नहीं, एवं कोई क्रूअल नहीं हैगा, कोई जालम नहीं हैगा, ये तो सगो एनिमल्स का वो ने जेडे एक डाइट का पार्ट ने. What do you think? मतलब क्वेश्चन अपन लास्ट दे ना देता, what do you think देता, कोई अग्री डिसअग्री, कोई एडवांटेज, कुछ नहीं देता. हुण एक गल सुनो, बहुत बच्चे देखो टू बी वेरी ऑनेस्ट, जे कोई मैनू भी यह गल पुछूगा भी एनिमल्स नू फूड दे लई मारना, दैट टाइम आई वुड डेफिनेटली डिनाई. मैं कहूंगा नहीं यार, मैं जो फूड नॉर्मल खाना दैट्स इनफ, मैंने क्यों किसी जानवर नू मारना है. राइटिंग टास्क दे विच एग्जामिनर तुहाडा चंगापन कोई मायने नहीं करता, ताड़ी अपनी चॉइस है कि तुसीं एनिमल्स नूं ये कह रहे हो कि वह मार के खाने चाहिए है जी, वह तो बहुत जरूरी पार्ट है. इहदे नाल इह नहीं होएगा गाइज कि तुसीं एग्जामिनर की निगाह दे विच बुरे बन जाओगे कि नहीं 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 ये तो बहुत बुरा इंसान है, तो जानवरों नूं खाना चाहुंदा हैगा, एवें दा कुछ नहीं हैगा. पर जे तुसीं कहोगे कि जानवरों नूं मार के खाना चाहिए तो ताड़े कोल डेफिनेटली लॉजिकल पॉइंट्स होने चाहिए ने उस चीज़ को मनवाने के लिए. अज तक जो टॉपिक हैगा वो बिल्कुल मैंने इस तरीके नाल राइट डाउन किया हैगा कि जानवरों नू डाइट दे लई खाना चाहिए. शायद मेरी वीडियो नू देखने तो बाद बहुत बच्चे इस चीज़ के अगेंस्ट होंगे कि सर एवें किवें कह सकते हो तुसीं इह गल, पर मैं जो टॉपिक के अंदर लिखिया मेरे पॉइंट्स देखोगे तुसीं तां डेफिनेटली तुसीं अंडरस्टैंड करोगे कि एग्जामिनर की निगाह दे विच चंगा बुरा यह नहीं हुंदा कि वह बच्चा कल चंगे चंगे काम लिखा है तो उन्होंने बैंड मिल जाएंगे, एवें का कुछ भी नहीं है. बैंड लैके आने के लिए तुम्हें क्या चाहिए है, तुम्हें प्रॉपर स्ट्रक्चर, जेडे मर्जी साइड तुम जा रहे होगे प्रॉपर एक्सप्लेनेशन, तुहाडे कोल एग्जाम्पल, प्रॉपर इफेक्ट, तो प्रॉपर कंकलूजन, वोकैबलरी भी दसूंगा, बहुत अच्छे वर्ड सुनाने भी इस पे आगे, तो ऐसे बड़ा टेस्टी होएगा. तो ऐसे फिनिश होने बाद मैं तुहाडे नाल फिर गल करदा. सो विदाउट वेस्टिंग अ टाइम आप ऐसे शुरू करते हैं. दैट्स फाइन इनफ. देखो बच्चे
ਟੂ ਬੀ ਵੈਰੀ ਓਨੈਸਟ ਜਦੋਂ ਆਪਾਂ ਇੱਕ ਐਸੇ ਨੂੰ ਸ਼ੁਰੂ ਕਰਨਾ ਹੁੰਦਾ ਤਾਂ ਆਪਣੇ ਕੋਲ ਇੱਕ ਪਾਰਟ ਹੁੰਦਾ ਦੈਟ ਇਜ਼ ਕਾਲਡ ਅ ਇੰਟਰੋਡਕਸ਼ਨ ਪਾਰਟ ਰਾਈਟਿੰਗ ਟਾਸਕ ਟੂ ਕੋਈ ਵੀ ਆ ਜਾਏ ਜਿਹੜੀ ਮਰਜ਼ੀ ਕਾਇੰਡ ਆ ਜਾਏ ਪਰ ਯਾਦ ਰੱਖਿਓ ਕਿ ਇੰਟਰੋਡਕਸ਼ਨ ਤੁਹਾਨੂੰ ਲਿਖਣੀ ਹੀ ਲਿਖਣੀ ਹੈ ਤੇ ਅੱਜ ਦੇ ਟਾਈਮ ਦੇ ਵਿੱਚ ਇਹ ਵੀ ਗੱਲ ਦਿਮਾਗ 'ਚ ਰੱਖਿਓ ਕਿ ਪਹਿਲਾਂ ਜਰਨਲ ਲਾਈਨ ਲਿਖਦੇ ਹੁੰਦੇ ਸੀਗੇ ਫਿਰ ਉਸ ਤੋਂ ਬਾਅਦ ਆਪਾਂ ਉਹਨੂੰ ਰੀਫਰੇਜ਼ ਕਰਦੇ ਸੀਗੇ ਉਸ ਤੋਂ ਬਾਅਦ ਉਹਦਾ ਆਪਾਂ ਥੀਸਿਸ ਲਿਖਦੇ ਸੀ ਦੈਟ ਇਜ਼ ਜਸਟ ਅ ਓਲਡ ਟ੍ਰੈਂਡ ਹੁਣ ਇਹ ਗੱਲ ਯਾਦ ਰੱਖੋ ਨੋ ਵਨ ਇਜ਼ ਗੋਇੰਗ ਟੂ ਰਾਈਟ ਜਰਨਲ ਲਾਈਨ ਆਇਲਸ ਰਾਈਟਿੰਗ ਟਾਸਕ ਟੂ ਇਹ 6 ਬੈਂਡ ਤੁਹਾਡੇ ਕੰਟੇਨ ਕਰਦਾ ਹੈਗਾ ਤੇ ਮੈਂ ਤੁਹਾਨੂੰ ਇਹ ਵੀ ਦੱਸੂਗਾ ਕਿ ਕਿਹੜੀਆਂ ਕਿਹੜੀਆਂ ਚੀਜ਼ਾਂ ਦੇ ਤੁਹਾਡੇ ਬੈਂਡ ਆਉਂਦੇ ਆ ਉਹ ਐਸੇ ਦੇ ਬਿਲਕੁਲ ਲਾਸਟ 'ਤੇ ਤੁਹਾਨੂੰ ਕਲੀਅਰ ਕਰ ਦੂੰਗਾ ਹੁਣ ਇਹ ਗੱਲ ਯਾਦ ਰੱਖੋ ਰੀਫਰੇਸ ਤੇ ਥੀਸਿਸ ਦੋ ਚੀਜ਼ਾਂ ਨੇ ਜਿਹੜੀਆਂ ਹਰ ਇੱਕ ਕਾਇੰਡ ਦੇ ਵਿੱਚ ਅਪਲਾਈ ਹੋਣਗੀਆਂ ਰਾਈਟਿੰਗ ਟਾਸਕ ਟੂ ਜੇ ਮੈਂ ਇੰਗਲਿਸ਼ 'ਚ ਗੱਲ ਕਰਾਂ ਯੂ ਪੀਪਲ ਜਸਟ ਨੀਡ ਓਨਲੀ ਟੂ ਥਿੰਗਸ ਫਸਟਲੀ ਰੀਫਰੇਸ ਐਂਡ ਸੈਕੰਡਲੀ ਦੈਟ ਇਜ਼ ਕਾਲਡ ਅ ਥੀਸਿਸ ਲਾਈਨ ਟੂ ਕੰਪਲੀਟ ਯੂਅਰ ਇੰਟਰੋਡਕਸ਼ਨ ਐਂਡ ਡੈਫੀਨੇਟਲੀ ਵਾਇਲ ਯੂ ਪੀਪਲ ਆਰ ਗੋਇੰਗ ਟੂ ਰਾਈਟ ਦ ਇੰਟਰੋਡਕਸ਼ਨ ਇਟ ਇਜ਼ ਕਾਲਡ ਅ ਫਸਟ ਇੰਪ੍ਰੈਸ਼ਨ ਇਜ਼ ਦ ਲਾਸਟ ਇੰਪ੍ਰੈਸ਼ਨ ਆਈ ਡੈਫੀਨੇਟਲੀ ਟੀਚ ਯੂ ਹਾਊ ਯੂ ਪੀਪਲ ਕੈਨ ਰਾਈਟ ਇੰਟਰੋਡਕਸ਼ਨ ਰੀਫਰੇਸ ਕਿਵੇਂ ਲਿਖਣਾ ਥੀਸਿਸ ਕਿਵੇਂ ਲਿਖਣੀਆਂ ਡੈਫੀਨੇਟਲੀ ਆਈ ਹੈਲਪ ਯੂ ਜਸਟ ਵਾਚ ਦਿਸ ਦੇਖੋ ਜੇਕਰ ਕੋਈ ਵੀ ਟੀਚਰ ਮਤਲਬ ਦੇਖੋ ਆਈ ਐਮ ਨੋਟ ਗੋਇੰਗ ਟੂ ਟਾਕ ਅਬਾਊਟ ਐਨੀ ਟੀਚਰ ਦੈਟਸ ਫਾਈਨ ਦੈਟਸ ਲੀਵ ਜੇਕਰ ਕੋਈ ਵੀ ਬੰਦਾ ਤੁਹਾਨੂੰ ਇਹ ਚੀਜ਼ ਸਿਖਾਏਗਾ ਨਾ ਕਿ ਜਿਵੇਂ ਸਮ ਸਮ ਨੂੰ ਨੀਚੇ ਪੀਪਲ ਪੀਪਲ ਨੂੰ ਨੀਚੇ ਥਿੰਕ ਥਿੰਕ ਨੂੰ ਨੀਚੇ ਦੈਟ ਨੂੰ ਨੀਚੇ ਕਿਲਿੰਗ ਨੂੰ ਨੀਚੇ ਐਵੇਂ ਕਰਕੇ ਰੀਫਰੇਸ ਕਦੇ ਵੀ ਨਹੀਂ ਹੁੰਦਾ ਨੈਵਰ ਐਵਰ ਨੈਵਰ ਐਵਰ ਤੁਸੀਂ ਕਰਨਾ ਕੀ ਹੈ ਬੱਚੇ ਸਮ ਤੋਂ ਲੈ ਕੇ ਡਾਇਟ ਤੱਕ ਇਹਨੂੰ ਪ੍ਰੋਪਰ ਰੀਡ ਆਊਟ ਕਰਨਾ ਹੈਗਾ ਜਦੋਂ ਤੁਸੀਂ ਇਹਨੂੰ ਰੀਡ ਆਊਟ ਕਰਦੇ ਹੋਗੇ ਆਪਣੀ ਤਰਫ ਤੋਂ ਇੱਕ ਪ੍ਰੋਪਰ ਲਾਈਨ ਕ੍ਰੀਏਟ ਕਰਨੀ ਹੈ ਕਿ ਜਿਹਦਾ ਮੀਨਿੰਗ ਬਿਲਕੁਲ ਸੇਮ ਨਿਕਲੇ ਪਰ ਸਟੈਪ ਬਾਈ ਸਟੈਪ ਵਰਡਸ ਉਤਾਰ ਕੇ ਨਹੀਂ ਤੁਹਾਨੂੰ ਰੀਫਰੇਸ ਇਹ ਹੁੰਦਾ ਕਿ ਉਹਦੇ 'ਚ ਸਨਨਿਅਮ ਵੀ ਆ ਜਾਂਦੇ ਆ ਲਾਈਨ ਵੀ ਚੇਂਜ ਹੋ ਜਾਂਦੇ ਆ ਪਰ ਉਹਦਾ ਮੀਨਿੰਗ ਹੈ ਜਿਹੜਾ ਨਾ ਉਹ ਐਕੂਰੇਟ ਉਵੇਂ ਦਾ ਉਵੇਂ ਹੀ ਰਹਿੰਦਾ ਦੇਖੋ ਮੈਂ ਤੁਹਾਨੂੰ ਇੱਕ 'ਚ ਕਲਰ ਬਣਾ ਕੇ ਪੜ੍ਹਾਊਂਗਾ ਅਤੇ ਤੁਹਾਨੂੰ ਬੜਾ ਇੰਟਰਸਟ ਪੈਦਾ ਹੋ ਜਾਏਗਾ 'ਚ ਲਾਈਕ ਹੇਅਰ ਮੈਂ ਇਹਨੂੰ ਬੋਕਸ ਕਰਤਾ ਇੰਨਾ ਪਾਰਟ ਜਿਹੜਾ ਮੈਂ ਬੋਕਸ ਕਰਿਆ ਬੱਚੇ ਦੈਟ ਇਜ਼ ਕਾਲਡ ਇੱਕ ਇੰਟਰੋਡਕਸ਼ਨ ਦਾ ਪਾਰਟ ਹੈ ਜਿਹੜਾ ਮੈਨੇ ਮਤਲਬ ਕਿ ਰੀਫਰੇਸ ਇਹਨੂੰ ਇੰਨੇ ਨੂੰ ਕੀਤਾ ਮੈਂ ਕੀ ਕੀਤਾ ਦੇਖੋ ਧਿਆਨ ਨਾਲ ਇਟ ਇਜ਼ ਕੰਸੀਡਰਡ ਕੰਸੀਡਰਡ ਹੁੰਦਾ ਮੰਨਣਾ ਮਾਨਣਾ ਕਿਸੇ ਚੀਜ਼ ਕੋ ਇਟ ਇਜ਼ ਕੰਸੀਡਰਡ ਬਾਏ ਸਮ ਇੰਡੀਵਿਜੁਅਲਸ ਹੋ ਗਏ ਕੁਛ ਕੁ ਲੋਕ ਦੈਟ ਸਲੋਟਰਿੰਗ ਸਲੋਟਰਿੰਗ ਬੋਲ ਤੋ ਐਕਸਪਲੋਟੇਸ਼ਨ ਮਤਲਬ ਕਿ ਕਿਸੇ ਨੂੰ ਮਾਰਨਾ ਸਨਾਨਿਅਮ ਦੇਖੋ ਕਿਲਿੰਗ ਦਾ ਸਨਾਨਿਅਮ ਮਿਲ ਗਿਆ ਸਲੋਟਰਿੰਗ ਸਲੋਟਰਿੰਗ ਆਫ ਐਨੀਮਲਸ ਫੋਰ ਹਿਊਮਨ ਕੰਜ਼ਪਸ਼ਨ ਬੰਦਿਆਂ ਦੇ ਖਾਣ ਲਈ ਇਜ਼ ਨਾਟ ਅ ਕਾਇੰਡ ਐਕਟ ਮਤਲਬ ਕੀ ਹੋ ਗਿਆ ਕਿ ਕਈ ਲੋਕਾਂ ਦੁਆਰਾ ਮੰਨਿਆ ਜਾਂਦਾ ਹੈ ਜਾਨਵਰਾਂ ਨੂੰ ਮਾਰਨਾ ਉਹ ਵੀ ਹਿਊਮਨ ਕੰਜ਼ਪਸ਼ਨ ਬੰਦੇ ਦੇ ਖਾਣ ਦੇ ਲਈ ਇਹ ਚੰਗਾ ਕੰਮ ਨਹੀਂ ਹੈਗਾ ਵਾਈਲ ਜਦੋਂ ਵਾਈਲ ਆ ਗਿਆ ਜਾਂ ਉਰੇ ਹਾਓ ਐਵਰ ਆ ਜਾਂਦਾ ਉਰੇ ਵਾਇਲਸਟ ਆ ਜਾਂਦਾ ਇਹ ਸਟੇਟਮੈਂਟ ਨੂੰ ਕੰਟਰਾਡਿਕਟ ਕਰਦੇ ਆ ਇਹ ਵਰਡ ਵਾਈਲ ਅਦਰ ਹੈਵ ਕਨਫਲਿਕਟਿੰਗ ਵਿਊਜ ਕਨਫਲਿਕਟਿੰਗ ਵਿਊਜ ਹੁੰਦੇ ਨੇ ਉਲਟੇ ਵਿਚਾਰ ਮਤਲਬ ਕੀ ਹੋ ਗਿਆ ਕਿ ਦੂਜੇ ਲੋਕਾਂ ਦੇ ਉਲਟੇ ਵਿਚਾਰ ਨੇ ਐਂਡ ਅਪਾਈਨ ਦੈਟ ਤੇ ਉਹਨਾਂ ਦਾ ਮੰਨਣਾ ਕੀ ਹੈ ਮੀਟ ਇਜ਼ ਐਨ ਇਨਡਿਸਪੈਂਸੇਬਲ ਪਾਰਟ ਆਫ ਡਾਇਟ ਉਹ ਤਾਂ ਇਹ ਕਹਿੰਦੇ ਨੇ ਜੀ ਕਿ ਮੀਟ ਤਾਂ ਡਾਇਟ ਦਾ ਇੱਕ ਪਾਰਟ ਹੈ ਇਹ ਤਾਂ ਹੋਣਾ ਚਾਹੀਦਾ ਇਹ ਤਾਂ ਲਾਜ਼ਮੀ ਹੈ ਤੁਸੀਂ ਇਹ ਦੇਖੋ ਕਿ ਮੈਨੇ ਇੱਥੇ ਤੋਂ ਲੈ ਕੇ ਇੱਥੇ ਤੱਕ ਸਾਰਾ ਸੇਮ ਲਿਖਿਆ ਬੱਚੇ ਬਸ ਮੇਰੇ ਵੋਕੈਬਲਰੀ ਮੇਰੇ ਸੈਂਟੈਂਸ ਨੂੰ ਲਿਖਣ ਦਾ ਤਰੀਕਾ ਉਹ ਚੇਂਜ ਸੀਗਾ ਬਾਕੀ ਮੀਨਿੰਗ ਦੋਨਾਂ ਦਾ ਸੇਮ ਹੈ ਦੈਟ ਇਜ਼ ਕਾਲਡ ਅ ਰੀਫਰੇਸ ਉਸ ਤੋਂ ਬਾਅਦ ਜਦੋਂ ਆਪਾਂ ਥੀਸਿਸ ਲਿਖ ਦੇਵਾਂਗੇ ਥੀਸਿਸ ਲਈ ਮੈਂ ਤੁਹਾਨੂੰ ਅਲੱਗ ਕਦਰ ਕਰ ਦੇਣਾ ਦੈਟਸ ਫਾਈਨ ਤੁਸੀਂ ਐਗਜ਼ਾਮ 'ਚ ਐਵੇਂ ਕਲਰਸ ਨਹੀਂ ਬਣਾ ਕੇ ਆਉਣੇ ਇਹ ਮੈਂ ਜਸਟ ਤੁਹਾਨੂੰ ਸਮਝਾਉਣ ਲਈ ਬਣਾ ਰਿਹਾ ਤੁਹਾਨੂੰ ਪਤਾ ਲੱਗ ਜਾਏਗਾ ਕਿ ਕਿਹੜੀ ਚੀਜ਼ ਰੀਫਰੇਸ ਕਰੀ ਸਰ ਨੇ ਕਿਹੜੀ ਚੀਜ਼ ਥੀਸਿਸ ਸੀਗੀ ਦੇਖੋ ਇਹਦਾ ਕਲਰ ਚੇਂਜ ਹੋ ਗਿਆ ਆਟੋਮੈਟਿਕਲੀ ਮਤਲਬ ਹੈ ਇੱਕੋ ਪੈਰਾ ਇੱਕੋ ਪੈਰਾ ਇਹ ਇੱਟ ਤੋਂ ਲੈ ਕੇ ਸਾਈਕਲ ਤੱਕ ਪਰ ਅਲੱਗ ਅਲੱਗ ਮੈਨੇ ਕਿਉਂ ਕੀਤਾ ਤੁਹਾਨੂੰ ਇਹ ਪਤਾ ਲੱਗ ਜਾਏਗਾ ਬੱਚੇ ਕਿ ਰੀਫਰੇਸ ਕਿਹੜਾ ਕੀਤਾ ਥੀਸਿਸ ਕਿਹੜਾ ਹੁਣ ਮੈਂ ਥੀਸਿਸ ਕੀ ਲਿਖਿਆ ਅਕੋਰਡਿੰਗ ਟੂ ਮਾਈ ਓਪੀਨੀਅਨ ਕਿਉਂਕਿ ਉਹਨਾਂ ਨੇ ਦੇਖੋ ਉਰੇ ਪੁੱਛਿਆ ਸੀਗਾ ਵਟ ਡੂ ਯੂ ਥਿੰਕ ਤੁਸੀਂ ਕੀ ਸੋਚਦੇ ਹੋ ਹੁਣ ਮੈਂ ਸੋਚਦਾ ਜੋ ਅਕੋਰਡਿੰਗ ਟੂ ਮਾਈ ਓਪੀਨੀਅਨ ਕੌਮਾ ਇਟ ਇਜ਼ ਨੋਰਮਲ ਐਕਟ ਟੂ ਕਿਲ ਦਾ ਐਨੀਮਲਸ ਕਹਿੰਦਾ ਮੇਰੇ ਅਕੋਰਡਿੰਗ ਤਾਂ ਜਾਨਵਰਾਂ ਨੂੰ ਮਾਰਨਾ ਇੱਕ ਬੜਾ ਨੋਰਮਲ ਜਿਹਾ ਐਕਟ ਹੈ ਕਹਿੰਦਾ ਤੇ ਕਾਇੰਡਲੀ ਇਹ ਨਾ ਸੋਚਿਓ ਕਿ ਸਰਵੇ ਜਾਨਵਰਾਂ ਨੂੰ ਮਾਰਦਾ ਮੈਂ ਬੜਾ
आई एम एनिमल लवर पर्सन, मेरे को लगता है एक डॉग है उसका नाम सीजर है, ठीक है, एंड आई लव, ओके, एक जस्ट टॉपिक है, टॉपिक खत्म, टॉक खत्म. अकॉर्डिंग टू माई ओपिनियन इट इज नॉर्मल एक्ट टू किल द एनिमल्स फॉर फूड. कहना मैं कहना जानवर मारो कहना खाण दे लई. उस तो बाद जो चीज मैंने अपने बॉडी पैराग्राफ वन च लिखनी है, जो चीज मैंने बॉडी पैराग्राफ टू च लिखनी है, उन्हां दोनों के मेन पॉइंट भी मैं थीसिस लाइन के विच ही एड करते कि जो एग्जामिनर पढ़ेगा मेरा थीसिस उन्हों पहले तो पता लग जाएगा तो दूजे च भी पता लग जाएगा कि इन्हें बॉडिया के विच की एंटर किया है. एग्जाम्पल देखो मैं की किया, एज सम टेरियंस, टेरियंस बोले तो एरियाज, कई एरियाज एवें देने गे डू नॉट हैव एग्रीकल्चर लैंड. कई एरिया बच्चे एवें दे हैगे जिथे एग्रीकल्चर लैंड ही नहीं हैगी. We live in पंजाब हरियाणा लगभग नेड़े तेड़े दे इलाकों दे विच की आ अपने कोले फसल उगाउण लई जमीन हैगी, आपां उगदी है ते आपां रोटी वगैरह खा लैने हुंदे आ. पर कई एवें दे एरियाज नेगे जिवें राजस्थान हो गया, उत्थे एग्रीकल्चर लैंड ही नहीं हैगा. एंड ये की हो गया, ये मेरा फस्ट पॉइंट है, टास्क वन लिखता मैंने इत्थे, टास्क स्टेटमेंट वन मतलब की हैगा कि बीपी वन दे विच मैं आ चीज, मतलब कि टास्क स्टेटमेंट है मेरी बॉडी पैराग्राफ वन दे विच मैं आ टॉक करूंगा बच्चे कि सम एरिया डू नॉट हैव एग्रीकल्चर लैंड. मैं उन्होंने मनाऊंगा कि जानवरों को क्यों मार के खाना चाहिए. एंड इंपेरेटिव टू मेंटेन इकोलॉजिकल साइकल, के जे धरती दे प्रॉपर साइकल नू बना के रखना है, इकोलॉजिकल साइकल नू बना के रखना है, तो यह भी इहदे लई जरूरी है. ये बॉडी पैराग्राफ टू. मैं हुण दोनों नू देखो तुहानू मैं शो करदा, ये इंट्रोडक्शन मेरी इतों इट तो लैके साइकिल तक बन गई, तो यदा पॉइंट फाइव बैंड तक तुम एग्जामीनर दे सकता है. आप हम बॉडी पैराग्राफ वन स्टार्ट करते हैं, तो तुम सारे पता कि बॉडी पैराग्राफ वन चाहे टॉक कहदी करनी है, एग्रीकल्चर लैंड के टॉक की स्टार्ट किवें करिया. मैंने देखो ध्यान, द ऑप्शन टू थिंक दैट एनिमल्स आर अ पार्ट ऑफ डाइट हैज इट्स बेनीफिट्स फॉर मैनी कन्विंसिंग रीजन. कहता इन मैं वैसे ही स्टार्ट करती एक लाइन, मेरा ऑप्शन है कहता है एक कि जेडे एनिमल्स ने गे डाइट का पार्ट ने ना, वह बड़े बेनीफिट ने इन्हों खाण दे. फस्ट एंड फॉरमोस्ट मैं तो शुरू करे अपना टास्क, फस्ट एंड फॉरमोस्ट तो बाद मैंने की करया सेमीकॉलन. देयर आर फ्यू रीजन्स, रीजन्स होंगे ने एरियाज इन वर्ल्ड, मैं दुनिया की गल कर रहा, मैं टॉपिक नू कदे अपना कले पंजाब तक जा हरियाणा तक जा इंडिया तक सीमित नहीं रखता, मैं वर्ल्ड वाइड की टॉक कर रहा. There are few regions in world which do not have suitable cultivated land. ये तो श्योर है ना, मतलब की है कि बहुत सारे एरियाज एवें देने गे धरती दे उत्ते वर्ल्ड दे उत्ते कि जिथे सुटेबल लैंड ही नहीं हैगा. हुण जिथे कल्टीवेटेड लैंड नहीं हैगा उत्ते कोई चीज उग नहीं सकती, फिर बच्चे लोगों ने तो सर्वाइव करना है ना एनी हाउ. तो मतलब की है, दैट इज कॉल्ड अ टास्क स्टेटमेंट वन. टास्क स्टेटमेंट वन का मतलब की हैगा कि आपां ये चीज पता लग गई कि मेरा टॉपिक किस तरीके ना जाएगा अगे. ये फस्ट तो लैके मैंने लैंड तक किया. सब तो पहला बॉडी पैराग्राफ में लिखने के लिए की चार चीजा चाहिए होंगे ने. वी नीड फोर थिंग्स टू राइट बॉडी पैराग्राफ, टास्क स्टेटमेंट, उदी एक्सप्लेनेशन, उदी एग्जाम्पल, ते उदा इफेक्ट. ये फोर थिंग्स नू ऐड करो बैंड श्योरिटी नाल बहुत वधिया होणगे. टास्क स्टेटमेंट मैंने फर्स्ट एंड फॉरमोस्ट करके ये दसता कि दुनिया के उत्ते बहुत सारिया एवें दियां जगह ने जिथे ये पॉसीबल नहीं हैगा कि कल्टीवेटेड लैंड होवे. इन अदर वर्ड्स कॉमा, इन अदर वर्ड्स का मतलब की हो गया, हुण इहदी मैं एक्सप्लेनेशन करूंगा. ओइंग टू, ओइंग टू बोले तो ड्यू टू, ओइंग टू एक्सपोनेशनल, एक्सपोनेशनल होंदा रैपिड बहुत तेजी नाल. कहिंदा ओइंग टू एक्सपोनेशनल राइज इन ह्यूमन पॉपुलेशन there is lack of, ਕਹਿੰਦਾ ਧਿਆਨ ਨਾਲ ਸੁਣੋ ਮੈਨੂੰ ਉੱਪਰ ਕਰ ਦੇਣਾ ਤੁਹਾਨੂੰ ਪ੍ਰੋਬਲਮ ਨਾ ਆਵੇ, ਦੈਟਸ ਫਾਈਨ. ਕਹਿੰਦਾ ਐਕਸਪੋਨੈਂਸ਼ੀਅਲ ਰਾਈਜ਼ ਇਨ ਹਿਊਮਨ ਪਾਪੂਲੇਸ਼ਨ, ਦੇਅਰ ਇਜ਼ ਲੈਕ ਆਫ ਫਾਰਮਿੰਗ ਲੈਂਡ. ਹੁਣ ਦੇਖੋ ਪਾਪੂਲੇਸ਼ਨ ਇੰਨੀ ਵੱਧ ਗਈ, ਲੋਕਾਂ ਨੇ ਜ਼ਮੀਨਾਂ ਕੱਟ ਕੱਟ ਕੇ ਕੀ ਕਰੇ, ਪਲਾਟ ਕੱਟਤੇ, ਜ਼ਮੀਨਾਂ ਦੇ ਪਲਾਟ ਕੱਟ ਕੇ ਕਲੋਨੀਆਂ ਕੱਟ ਗਈਆਂ, ਪਾਪੂਲੇਸ਼ਨ ਵੱਧ ਰਹੀ ਹੈ. ਇਸ ਕਰਕੇ ਕੀ ਹੋ ਗਿਆ, ਲੈਕ ਆਫ ਫਾਰਮਿੰਗ ਲੈਂਡ, ਕਮੀ ਆ ਗਈ ਫਾਰਮਿੰਗ ਲੈਂਡ ਦੀ. As well as there, as well as some deserts, कई एवें दे रेगिस्तान भी ने where agriculture is not possible and humans, कहिंदा उत्थे agriculture possible ही नहीं हैगी, ते जिहड़े humans ने जिहड़े बंदे आ उन्होंने कुछ तो करना है ना अपना. कहिंदा बच्चे
humans can only be carnivorous. ਤੁਹਾਨੂੰ ਮੈਂ ਵੋਕੈਬਲਰੀ ਦਾ ਵਰਡ ਵੀ ਦੱਸ ਦਾਂਗਾ ਇਹ। ਇਹਦੇ ਚ ਇਹਨੇ ਹੀ ਗੱਲ ਕਹੀ ਹੈ ਕਿ ਦੁਨੀਆ ਦੇ ਉੱਤੇ ਬਹੁਤ ਸਾਰੇ ਇਲਾਕੇ ਐਵੇਂ ਦੇ ਨੇ ਜਿੱਥੇ ਨਾ ਤਾਂ ਜ਼ਮੀਨ ਕੰਮ ਦੀ ਹੈਗੀ ਵੀ ਜਾਂ ਤਾਂ ਉੱਥੇ ਕੋਈ ਉਗਜੇ ਜਾਂ ਕਈ ਐਵੇਂ ਦੇ ਰੇਗਿਸਤਾਨ ਵੀ ਨੇ ਕਿ ਉੱਥੋਂ ਦੇ ਜਿਹੜੇ ਵਸਨੀਕ ਨੇ ਜਿਹੜੇ ਉੱਥੋਂ ਦੇ ਰਹਿਣ ਵਾਲੇ ਨੇਗੇ ਉਹ ਕਾਰਨੇਵੋਰੀਅਸ ਹੋ ਗਏ। ਜਿਹੜਾ ਵਰਡ ਹੈ ਨਾ ਇਹ ਸੀ ਏ ਹੈ ਬੱਚੇ, ਇਹ ਸੀ ਏ ਆਰ ਐਨ ਆਈ ਵੀ ਓ ਆਰ ਯੂ ਐਸ ਕਾਰਨੇਵੋਰੀਅਸ ਹੁੰਦਾ ਹੈਗਾ ਜਿਹੜੇ ਇਕੱਲੇ ਮਾਸ ਮੀਟ ਖਾਂਦੇ ਆ, ਜਿਹੜੇ ਇਕੱਲੇ ਮਾਸ ਮੀਟ ਖਾਂਦੇ ਨੇ ਉਹ ਹੁੰਦੇ ਆ ਕਾਰਨੇਵੋਰੀਅਸ, ਠੀਕ ਆ। ਉਸ ਤੋਂ ਬਾਅਦ ਆ ਜਾਂਦੇ ਨੇ ਹਰਬੀ ਵੋਰੀਅਸ, ਕੁਛ ਨੀ ਸਪੈਲਿੰਗ ਚੇਂਜ ਹੈ, ਐਚ ਈ ਆਰ ਬੀ ਆਈ ਹਰਬੀ, ਅੱਗੇ ਵੋਰੀਅਸ ਦਾ ਪਿੱਛੇ ਵੋਰੀਅਸ, ਹਰਬੀ ਵੋਰੀਅਸ ਉਹ ਹੁੰਦੇ ਨੇ ਜਿਹੜੇ ਇਕੱਲਾ ਵੈਜੀਟੇਰੀਅਨ ਹੁੰਦੇ ਨੇ। ਥਰਡ ਆ ਜਾਂਦੇ ਨੇ ਬੱਚੇ, ਦੈਟ ਇਜ਼ ਕਾਲਡ ਆ ਓਮਨੀ ਵੋਰੀਅਸ। ਮੈਂ ਤੁਹਾਡੀ ਹੈਲਪ ਦੇ ਲਈ ਨੋਟਪੈਡ ਦੇ ਵਿੱਚ ਤੁਹਾਨੂੰ ਲਿਖ ਦੇਣਾ, ਹੈਲਪ ਹੋਏਗੀ ਤੁਹਾਨੂੰ ਬਹੁਤ ਐਵੇਂ ਦੇ ਵਰਡਸ ਨਾਲ। ਦੇਖੋ ਸੀ ਏ ਆਰ ਐਨ ਆਈ ਵੀ ਓ ਆਰ ਯੂ ਐਸ, ਮੈਂ ਕੀ ਕੀਤਾ, ਕਾਰਨੇਵੋਰੀਅਸ ਜਿਹੜੇ ਇਕੱਲੇ ਮੀਟ ਖਾਂਦੇ ਆ, ਹਰਬੇਵੋਰੀਅਸ ਬੱਚੇ ਜਿਹੜੇ ਇਕੱਲਾ ਵੈਜੀਟੇਰੀਅਨ ਖਾਂਦੇ ਆ, ਓਮਨੀਵੋਰੀਅਸ ਜਿਹੜੇ ਬੱਚੇ ਦੋਨੋਂ ਚੀਜ਼ਾਂ ਖਾਂਦੇ ਆ, ਉਹ ਮੀਟ ਵੀ ਖਾਂਦੇ ਆ ਉਹ ਵੈਜੀਟੇਰੀਅਨ ਵੀ ਖਾਂਦੇ ਆ। ਇਸ ਤੋਂ ਬਾਅਦ ਮੈਨੇ ਦੇਖੋ ਉਰੇ ਤੱਕ ਮੈਨੇ ਕੀ ਕੀਤਾ ਦੀਦੀ, ਦੈਟ ਇਜ਼ ਕਾਲਡ ਆ ਐਕਸਪਲੇਨੇਸ਼ਨ। ਉਸ ਤੋਂ ਬਾਅਦ ਆ ਗਿਆ ਥਰਡ ਥਿੰਗ ਆਈ ਨੀਡ, ਦੈਟ ਇਜ਼ ਕਾਲਡ ਆ ਐਗਜ਼ਾਮਪਲ। ਐਗਜ਼ਾਮਪਲ ਦੇ ਲਈ ਮੈਨੇ ਵਰਡ ਯੂਜ਼ ਕੀਤਾ ਟੂ ਐਪੀਟੋਮ, ਐਪੀਟੋਮ ਬਹੁਤ ਵਧੀਆ ਵਰਡ ਹੈਗਾ ਐਗਜ਼ਾਮਪਲ ਲਿਖਣ ਦੇ ਲਈ, ਕੌਮਾ। ਇਨ ਮਿਡਲ ਈਸਟ ਸੱਚ ਐਜ਼ ਇਨ ਰਾਜਸਥਾਨ, ਮਿਡਲ ਈਸਟ ਰਾਜਸਥਾਨ ਦੀ ਟਾਕ ਕਰ ਰਹੇ ਹਾਂ, ਇਟ ਇਜ਼ ਵੈਰੀ ਡਿਫੀਕਲਟ ਟੂ ਗਰੋ ਕਰੋਪਸ, ਬਹੁਤ ਮੁਸ਼ਕਲ ਹੈ ਉੱਥੇ ਕਰੋਪ ਨੂੰ ਗਰੋ ਕਰਨਾ ਡਿਊ ਟੂ ਸਕਾਰਸਿਟੀ ਆਫ ਵਾਟਰ। ਸਕਾਰਸਿਟੀ ਉੱਥੇ ਤਾਂ ਮਤਲਬ ਇੰਨੀ ਕਮੀ ਹੈ ਯਾਰ, ਉੱਥੇ ਪਾਣੀ ਨਹੀਂ ਹੈਗਾ, ਆਪਾਂ ਗਰੋ ਕਿਵੇਂ ਕਰਾਂਗੇ ਫਸਲ ਨੂੰ। ਸੋ ਮਾਸਿਸ ਡਿਪੈਂਡ ਔਨ ਕੈਮਲ ਐਂਡ ਲੈਂਬ ਮੀਟ ਫਾਰ ਦੇਅਰ ਐਗਜ਼ਿਸਟੈਂਸ, ਜਿਹੜੇ ਉੱਥੋਂ ਦੇ ਲੋਕ ਨੇਗੇ ਉਹ ਪਤਾ ਨਹੀਂ ਕਿਹੜਾ ਕਿਹੜਾ ਮੀਟ ਖਾਂਦੇ ਆ ਤੇ ਗੱਲੇ ਖਤਮ ਆ, ਉਹ ਕੋਈ ਲੈਂਬ ਖਾਂਦਾ ਕੋਈ ਕੀ ਖਾਂਦਾ, ਤਰ੍ਹਾਂ ਤਰ੍ਹਾਂ ਦੇ ਲੋਕ ਬਹੁਤ ਚੀਜ਼ਾਂ ਖਾਂਦੇ ਆ, ਹਰ ਬੰਦੇ ਦਾ ਇੱਕ ਆਪਣਾ ਖਾਣ ਦਾ ਜ਼ਰੀਆ ਬਣਿਆ ਹੋਏਗਾ, ਕਿਉਂਕਿ ਜਿਹਨਾਂ ਕੋਲ ਰੋਟੀ ਨਹੀਂ ਹੈਗੀ ਖਾਣ ਨੂੰ ਉਹਨਾਂ ਨੇ ਸਰਵਾਈਵ ਤਾਂ ਕਰਨਾ ਨਾ, ਆਪਣੇ ਆਪ ਨੂੰ ਬਚਾ ਕੇ ਤਾਂ ਰੱਖਣਾ ਹੈਗਾ, ਇਹ ਐਗਜ਼ਿਸਟੈਂਸ ਵਰਡ ਹੈਗਾ ਕਿ ਆਪਣੇ ਆਪ ਨੂੰ ਜਿਉਂਦੇ ਰੱਖਣ ਦੇ ਲਈ ਉਹ ਮੀਟ ਦਾ ਪ੍ਰਯੋਗ ਕਰਦੇ ਆ। ਐਜ਼ ਦਾ ਰਿਜ਼ਲਟ ਹੁਣ ਲਾਸਟ 'ਤੇ ਮੈਂ ਕੀ ਕੀਤਾ, ਇਹਦਾ ਇਫੈਕਟ ਇਹਦੇ ਨਾਲ ਹੋਊਗਾ ਕਿ ਇਟ ਬਿਕਮਸ ਇਸੈਂਸ਼ੀਅਲ ਟੂ ਰੇਜ਼ ਐਂਡ ਕਿਲ ਐਨੀਮਲਸ ਐਜ਼ ਪੀਪਲ ਆਰ ਲੈਫਟ ਓਨਲੀ ਵਿਦ ਚੋਇਸ ਆਫ ਮੀਟ ਫਾਰ ਡਾਇਟ। ਮਤਲਬ ਜਦੋਂ ਲੋਕਾਂ ਕੋਲੇ ਜਿਨ੍ਹਾਂ ਕੋਲੇ ਕੋਈ ਚੋਇਸ ਹੀ ਨਹੀਂ ਬਚੀ ਖਾਣ ਪੀਣ ਦੇ ਲਈ, ਉਹਨਾਂ ਕੋਲੇ ਕੋਈ ਫਸਲ ਗਰੋ ਕਰਨ ਦੇ ਲਈ ਨਹੀਂ ਹੈਗੀ, ਜੋ ਬਾਹਰੋਂ ਸਮਾਨ ਮੰਗਵਾਉਂਦੇ ਨੇ ਤਾਂ ਮਹਿੰਗਾ ਮਿਲਦਾ ਹੈਗਾ, ਤਾਂ ਉਹਨਾਂ ਕੋਲੇ ਉਹਨਾਂ ਨੇ ਚੋਇਸ ਬਣਾ ਲਈ ਕਿ ਜੋ ਐਨੀਮਲਸ ਨੇ ਇਹ ਉਹਨਾਂ ਨੂੰ ਖਾਂਦੇ ਆ, ਦੈਟਸ ਇਟ। ਇਹ ਮੇਰਾ ਬਾਡੀ ਪੈਰਾਗ੍ਰਾਫ 1 ਹੈ। ਬਾਡੀ ਪੈਰਾਗ੍ਰਾਫ 2 ਫਰਦਰ ਮੋਰ, ਜਦੋਂ ਮੈਂ ਕੀ ਹੋਇਆ ਦੇਖੋ, ਆਪਾਂ ਕਿਹੜਾ ਕੋਈ ਟੌਪਿਕ ਚੇਂਜ ਕੀਤਾ, ਉਹੀ ਉਸੇ ਇੱਕ ਹੋਰ ਪੁਆਇੰਟ ਹੈ। ਫਰਦਰ ਮੋਰ ਈਕੋਸਿਸਟਮਸ ਹੈਵ ਅਰੇਂਜਮੈਂਟਸ ਇਨ ਵਿੱਚ ਈਚ ਸਪੀਸੀਜ਼ ਰਿਲਾਈ ਔਨ ਅਦਰਸ ਫੋਰ ਸਰਵਾਈਵਲ। ਰਿਲਾਈ ਔਨ ਹੁੰਦਾ ਡਿਪੈਂਡ ਔਨ, ਮਤਲਬ ਦੇਖੋ ਜੰਗਲ ਦੇ ਵਿੱਚ ਵੀ ਇੱਕ ਅਸੂਲ ਹੁੰਦਾ, ਛੋਟਾ ਜਾਨਵਰ ਹੈ ਜਿਹੜਾ ਉਹਨੂੰ ਵੱਡੇ ਜਾਨਵਰ ਨੇ ਖਾਣਾ ਹੀ ਹੁੰਦਾ ਹੈਗਾ। ਸਮੁੰਦਰ ਦੇ ਵਿੱਚ ਦੇਖ ਲਓ ਵੱਡੀ ਮੱਛੀ ਛੋਟੀ ਮੱਛੀ ਨੂੰ ਖਾਂਦੀ ਹੀ ਖਾਂਦੀ ਆ, ਤਾਂ ਸੇਮ ਚੀਜ਼ ਕੀ ਹੈ ਬੱਚੇ ਕਿ ਇਹ ਈਕੋਸਿਸਟਮ ਬਣਿਆ ਹੋਇਆ ਨਾ ਜਿਹੜਾ, ਉਹਦਾ ਅਰੇਂਜਮੈਂਟ ਇਸ ਤਰੀਕੇ ਨਾਲ ਹੋਇਆ ਹੈਗਾ ਕਿ ਜਿਹੜੀਆਂ ਸਪੀਸੀਜ਼ ਨੇਗੀਆਂ ਉਹ ਡਿਪੈਂਡ ਕਰਦੇ ਨੇ ਇੱਕ ਦੂਜੇ ਦੇ ਉੱਤੇ। ਇਹਨੂੰ ਮੈਂ ਹੋਰ ਇਲੈਬੋਰੇਟ ਕਰਦਾ, ਟੂ ਇਲੈਬੋਰੇਟ ਇਟ ਮਤਲਬ ਕਿ ਮੈਨੂੰ ਐਕਸਪਲੇਨ ਕਰ ਰਿਹਾ, ਟੂ ਇਲੈਬੋਰੇਟ ਇਟ ਕੌਮਾ ਇਟ ਇਜ਼ ਅ ਰੂਲ ਆਫ ਨੇਚਰ ਦੈਟ ਹਿਊਮਨ ਐਜ਼ ਅ ਕੰਪੋਨੈਂਟ ਆਫ ਫੂਡ ਚੇਨ ਹੈਜ਼ ਟੂ ਅਸੈਸਿਨੇਟ ਅਦਰ ਸਪੀਸੀਜ਼ ਟੂ ਮੇਨਟੇਨ ਦਾ ਪਾਪੂਲੇਸ਼ਨ ਐਟ ਐਵਰੀ ਲੈਵਲ, ਅਦਰਵਾਈਜ਼ ਇਫ ਨੰਬਰ ਆਫ ਆਰਗਨਿਜ਼ਮਸ ਐਟ ਐਨੀ ਸਟੈਪ ਐਸਕੇਲੇਟ ਦੈਨ ਇਟ ਮੇ ਹੈਵ ਐਡਵਰਸ ਰੈਮੀਫੇਸ਼ੀਅਨਸ। ਐਡਵਰਸ ਰੈਮੀਫੇਸ਼ੀਅਨਸ ਹੁੰਦੇ ਨੇ ਬਹੁਤ ਬੁਰੇ ਨਤੀਜੇ। ਕਹਿੰਦਾ ਵੀ ਇੱਕ ਇਹੋ ਜਿਹੇ ਤਰੀਕੇ ਦੇ ਨਾਲ ਮਤਲਬ ਕਿ ਈਕੋਸਿਸਟਮ ਬਣਿਆ ਹੋਏਗਾ ਕਿ ਹਰੇਕ ਪ੍ਰਜਾਤੀ ਥੋੜ੍ਹੀ ਥੋੜ੍ਹੀ ਖਤਮ ਹੁੰਦੀ ਜਾਂਦੀ ਹੁੰਦੀ ਆ, ਫਿਰ ਉਹ ਨਵੀਂ ਬਣ ਜਾਂਦੀ, ਫਿਰ ਥੋੜ੍ਹੀ ਥੋੜ੍ਹੀ ਖਤਮ ਹੁੰਦੀ ਜਾਂਦੀ ਹੈ। ਕਹਿੰਦਾ ਜੇ ਇਹ ਹੋ ਗਿਆ ਕਿ ਕੋਈ ਪ੍ਰਜਾਤੀ ਬਹੁਤ ਜ਼ਿਆਦਾ ਵੱਧ ਗਈ ਨਾ, ਤਾਂ ਇਹਦੇ ਜਿਹੜੇ ਨੁਕਸਾਨ ਨੇ ਨਾ ਉਹ ਬਹੁਤ ਹੱਦੋਂ ਵੱਧ ਹੋਣਗੇ। ਦਾ ਪਰਫੈਕਟ ਐਗਜ਼ਾਮਪਲ, ਹੁਣ ਦੇਖੋ ਐਗਜ਼ਾਮਪਲ ਆ ਗਿਆ, ਮੈਨੇ ਉੱਪਰ ਕੀ ਕੀਤਾ, ਸੇਮ ਬੀਪੀ 1 ਸੇਮ ਬੀਪੀ 2 ਟਾਸਕ ਸਟੇਟਮੈਂਟ ਦੱਸੀ, ਐਕਸਪਲੇਨ ਕਰਤਾ, ਹੁਣ ਉਹਦੀ ਮੈਂ ਐਗਜ਼ਾਮਪਲ ਦੇਊਂਗਾ ਤੇ ਉਹਦਾ ਇਫੈਕਟ ਦੇਊਂਗਾ। ਦ ਪਰਫੈਕਟ ਐਗਜ਼ਾਮਪਲ ਟੂ ਇਲੂਸਟ੍ਰੇਟ, ਇਲੂਸਟ੍ਰੇਟ ਉਹੀ ਸ਼ੋਅ ਕਰਨਾ, ਇਫ ਹਿਊਮਨ ਡੂ ਨਾਟ ਕਿਲ ਸਰਟਨ ਐਨੀਮਲ, ਜੇ ਜਾਨਵਰਾਂ ਨੂੰ ਇਹਨਾਂ ਨੂੰ ਨਹੀਂ ਮਾਰਿਆ ਗਿਆ ਕਹਿੰਦਾ, ਦੈਨ ਦੇਅਰ ਪਾਪੂਲੇਸ਼ਨ ਵਿਲ ਇਨਕਰੀਜ਼, ਤਾਂ ਇਹਨਾਂ ਦੀ ਜਿਹੜੀ ਪਾਪੂਲੇਸ਼ਨ ਹੈਗੀ ਉਹ ਬਹੁਤ ਵੱਧ ਜੂਗੀ, ਐਂਡ ਦੇ ਵਿਲ ਈਟ ਮੋਰ ਗਰਾਸ, ਤੇ ਉਹ ਤਾਂ ਬੜੇ ਘਾਹ ਖਾਣਗੇ, ਐਂਡ ਇਟ ਮੇ ਕੋਜ਼ ਸੋਇਲ ਇਰੋਜ਼ਨ,
ਤੇ ਇਹਦੇ ਨਾਲ ਤਾਂ ਭੂਮੀ ਖੋਰ ਵੀ ਬਹੁਤ ਵੱਧ ਜਾਊਗਾ, ਜਿੱਥੇ ਭੂਚਾਲ ਆਉਂਦਾ ਹੈ ਜ਼ਮੀਨ ਫਟ ਜਾ ਕਰੇਗੀ, ਸੋਇਲ ਇਰੋਜ਼ਨ ਹੋ ਜਾਏਗਾ, ਕਿਉਂਕਿ ਜਿਹੜਾ ਘਾਹ ਹੈ ਉਹ ਜ਼ਮੀਨ ਨੂੰ ਫੜ ਕੇ ਰੱਖ ਦੇਗਾ। ਦਸ ਕੌਮਾ ਇਹ ਵੀ ਇੱਕ ਇਫੈਕਟ ਕਰਨ ਦਾ, ਇਹਦਾ ਇਫੈਕਟ ਦੱਸਣ ਦਾ ਸਭ ਤੋਂ ਵਧੀਆ ਆਪਸ਼ਨ ਹੈਗਾ ਜਿਹੜਾ ਵਰਡ ਮੈਨੇ ਯੂਜ਼ ਕੀਤਾ ਦਸ। ਦਸ ਇਟ ਇਜ਼ ਮੈਂਡੇਟਰੀ ਟੂ ਕਿਲ ਦਾ ਐਨੀਮਲਸ ਟੂ ਮੇਨਟੇਨ ਈਕੋਲੋਜੀਕਲ ਬੈਲੈਂਸ। ਕਹਿੰਦਾ ਫਿਰ ਇਹਦਾ ਮਤਲਬ ਇਹੀ ਹੈਗਾ ਕਿ ਜੇ ਧਰਤੀ ਦੇ ਉੱਤੇ ਬੈਲੈਂਸ ਨੂੰ ਤੁਸੀਂ ਬਣਾ ਕੇ ਰੱਖਣਾ ਹੈਗਾ, ਈਕੋਲੋਜੀਕਲ ਸਿਸਟਮ ਨੂੰ ਅੱਛੇ ਤਰੀਕੇ ਨਾਲ ਬਣਾ ਕੇ ਰੱਖਣਾ ਹੈਗਾ, ਤਾਂ ਇਹ ਸਿਸਟਮ ਦਾ ਚੱਲਦਾ ਰਹੇਗਾ। ਮੈਂ ਬਾਡੀ ਪੈਰਾਗ੍ਰਾਫ 1 ਚ ਵੀ ਇਹ ਚੀਜ਼ ਦੱਸੀ ਕਿ ਜਾਨਵਰਾਂ ਨੂੰ ਉਹ ਪਹਿਲਾਂ ਕਿਉਂ ਦੱਸਿਆ ਵੀ ਜਿੱਥੇ ਐਗਰੀਕਲਚਰ ਲੈਂਡ ਨਹੀਂ ਤਾਂ ਮਾਰੋ, ਦੂਜੇ 'ਚ ਮੈਂ ਦੱਸਿਆ ਕਿ ਇਹਨਾਂ ਦੇ ਈਕੋ ਸਿਸਟਮ ਨੂੰ ਬਰਕਰਾਰ ਰੱਖੋ ਤਾਂ ਮਾਰੋ। ਲਾਸਟ 'ਤੇ ਕਨਕਲੂਜ਼ਨ, ਇੱਕ ਗੱਲ ਹੋਰ ਗੌਰ ਨਾਲ ਸੁਣ ਲਿਓ, ਕਨਕਲੂਜ਼ਨ ਹਮੇਸ਼ਾ ਜੋ BP 1 ਤੇ BP 2 'ਚ ਲਿਖਿਆ ਬੱਚੇ ਉਸੇ ਚੀਜ਼ਾਂ ਨੂੰ ਰੀਫਰੇਸ ਕਰਕੇ ਬਣਾਇਆ ਜਾਂਦਾ ਹੈ। ਕਦੇ ਵੀ ਕਨਕਲੂਜ਼ਨ ਦੇ ਵਿੱਚ ਨਵੀਂ ਚੀਜ਼ ਐਡ ਨਾ ਕਰਿਓ, ਤੁਹਾਡੇ ਬੈਂਡ ਘੱਟ ਜਾਣਗੇ। ਟੂ ਕਨਕਲੂਡ ਕੌਮਾ ਇਟ ਇਜ਼ ਕਲੀਅਰ ਫਰੋਮ ਦਾ ਫੈਕਟਸ ਦੈਟ, ਫੈਕਟ ਤੋਂ ਬੜਾ ਕਲੀਅਰ ਹੋ ਗਿਆ, ਸਲੋਟਰਿੰਗ ਆਫ ਐਨੀਮਲਸ ਫੋਰ ਦਾ ਕੰਜ਼ਪਸ਼ਨ, ਜਿਹੜੇ ਜਾਨਵਰਾਂ ਨੂੰ ਤੁਸੀਂ ਮਾਰ ਦਿਓਗੇ, ਸਲੋਟਰਿੰਗ ਕਰ ਦਿਓਗੇ ਐਨੀਮਲ ਆਪਦੇ ਖਾਣ ਦੇ ਲਈ, ਇਜ਼ ਵਰਦਵਾਈਲ, ਵਰਦਵਾਈਲ ਹੁੰਦਾ ਫਾਇਦੇ ਦਾ ਸੌਦਾ, ਫੋਰ ਦਾ ਸਰਵਾਈਵਲ ਆਫ ਹਿਊਮਨ ਬੀਂਗਸ ਹੂ ਆਰ ਨਾਟ ਹੈਵਿੰਗ, ਦੇਖੋ ਹੁਣ ਮੈਂ ਉਹੀ ਬਾਡੀ ਪੈਰਾਗ੍ਰਾਫ 1 ਤੇ 2 ਦੀਆਂ ਗੱਲਾਂ ਕਰੂੰਗਾ, ਹੂ ਆਰ ਨਾਟ ਹੈਵਿੰਗ ਐਨੀ ਅਦਰ ਸੋਰਸ ਆਫ ਵੈਜੀਟੇਸ਼ਨ ਫੋਰ ਫੀਡਿੰਗ। ਸੇਮ ਹੀ ਹੋ ਗਿਆ, ਵੈਜੀਟੇਸ਼ਨ ਆਫ ਫੋਰ ਫੀਡਿੰਗ ਕੀ ਹੋ ਗਿਆ, ਜਿਹਨਾਂ ਕੋਲ ਐਗਰੀਕਲਚਰ ਲੈਂਡ ਨਹੀਂ ਹੈਗੀ, ਐਜ ਵੈਲ ਐਜ ਇਕੋਬਿਲਰੀਅਮ, ਇਕੋਬਿਲਰੀਅਮ ਹੁੰਦਾ ਦੈਟ ਇਜ਼ ਕਾਲਡ ਬੈਲੈਂਸ ਕਰਨਾ ਕਿਸੇ ਚੀਜ਼ ਦਾ, ਇਨ ਐਨਵਾਇਰਮੈਂਟ ਕੈਨ ਓਨਲੀ ਬੀ ਮੇਨਟੇਨਡ ਥਰੂ ਕਿਲਿੰਗ ਆਫ ਐਨੀਮਲਸ। ਜੋ ਕਨਕਲੂਜਨ ਚ ਮੈਨੇ BP 1 ਤੇ BP 2 ਦੀ ਕੀ ਕੀਤਾ, ਮੈਂ ਉਹਨਾਂ ਨੂੰ ਵੀ ਰੀਫਰੇਸ ਕਰਿਆ, ਇਹ ਨਹੀਂ ਹੈਗਾ ਕਿ ਮੈਂ ਉਰੇ ਐਗਰੀਕਲਚਰ ਲੈਂਡ ਲਿਖਿਆ, ਮੈਂ ਉਰੇ ਵੈਜੀਟੇਸ਼ਨ ਫਾਰ ਫੀਡਿੰਗ ਲਿਖਤਾ ਬੱਚੇ, ਤੇ ਇਹ ਚ ਮੈਨੇ ਕੀ ਕੀਤਾ ਇਕੁਲਿਬ੍ਰੀਅਮ, ਇਹਦਾ ਮਤਲਬ ਕੀ ਹੋ ਗਿਆ ਬੈਲੈਂਸ ਕਰਨਾ ਐਨਵਾਇਰਮੈਂਟ ਦੇ ਲਈ। ਦਿਸ ਇਜ਼ ਦਾ ਬੈਸਟ ਵੇ ਟੂ ਰਾਈਟ ਅ ਐਸੇ। ਹੁਣ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਦਾ, ਬੜੀ ਇੰਪੋਰਟੈਂਟ ਚੀਜ਼ ਦੱਸਣ ਲੱਗੇ ਹਾਂ, ਨੋਟ ਪੈਡ 'ਤੇ ਦੱਸਦਾ ਤੁਹਾਨੂੰ ਕਿ ਰਾਈਟਿੰਗ ਦੇ ਵਿੱਚੋਂ ਬੈਂਡ ਕਿਵੇਂ ਆਉਂਦੇ ਆ। ਚਲੋ ਮੈਂ ਤੁਹਾਨੂੰ ਸਮਝਾਉਂਦਾ, ਨੰਬਰ 1 ਸਭ ਤੋਂ ਪਹਿਲੀ ਚੀਜ਼ ਹੁੰਦੀ ਹੈ ਦੈਟ ਇਜ਼ ਕਾਲਡ ਅ ਟਾਸਕ ਰਿਸਪੋਂਸ। ਟਾਸਕ ਰਿਸਪੋਂਸ ਇੱਕ ਚੀਜ਼, ਤੁਹਾਡਾ ਸਟਰਕਚਰ ਦੋ ਚੀਜ਼, ਤੁਹਾਡੇ ਲੈਕਸੀਕਲ ਰਿਸੋਰਸਿਸ LR ਲੈਕਸੀਕਲ ਰਿਸੋਰਸਿਸ ਹੈ ਨਾ, ਤਿੰਨ ਚੀਜ਼, ਅਤੇ ਇੱਕ ਚੀਜ਼ ਹੁੰਦੀ ਹੈ ਤੁਹਾਡੇ ਦੈਟ ਇਜ਼ ਕਾਲਡ ਅ ਗ੍ਰੈਮਰ GRA। ਇਹ ਚਾਰ ਚੀਜ਼ਾਂ ਨੂੰ ਦੇਖ ਕੇ ਐਗਜ਼ਾਮਿਨਰ ਤੁਹਾਨੂੰ ਬੈਂਡ ਸਕੋਰ ਦਿੰਦਾ ਹੈ, ਕਦੇ ਵੀ ਉਹ ਇਹ ਚੀਜ਼ਾਂ ਨਹੀਂ ਸੋਚਦਾ ਹੈਗਾ ਕਿ ਇਹਨੇ ਟੌਪਿਕ ਕਿਹੜੇ ਪਾਸੇ ਲਿਖਿਆ, ਸਹੀ ਲਿਖਿਆ, ਗਲਤ ਲਿਖਿਆ, ਗਲਤ ਦਾ ਸਾਥ ਦਿੱਤਾ, ਸਹੀ ਦਾ ਸਾਥ ਦਿੱਤਾ, ਡਜ਼ਨਟ ਮੈਟਰ। ਇਹ ਚਾਰੇ ਚੀਜ਼ਾਂ 'ਚ ਉਹ ਕੀ ਕਰੇਗਾ, ਮੈਂ ਤੁਹਾਨੂੰ ਇਹ ਵੀ ਸਮਝਾ ਦੇਣਾ ਇਹਨਾਂ ਦਾ ਪ੍ਰੋਪਰ ਸਾਰਿਆਂ ਦਾ, ਕਿਉਂਕਿ ਟਾਸਕ ਇਹ ਵੀ ਜਾ ਸਕੂ ਨਾਈਨ ਨਾਈਨ ਨਾਈਨ, ਜੇ ਤੁਸੀਂ ਚਾਹੁੰਦੇ ਮੈਂ ਪੂਰੇ ਵੀ ਲਿਖ ਦੇਣਾ, ਗ੍ਰੈਮਰ ਲੈਕਸੀਕਲ ਰਿਸੋਰਸ, ਠੀਕ ਹੈ, ਸਾਰਿਆਂ ਦੇ 9-9 ਹੁੰਦੇ ਆ ਆਪਣੇ ਕੋਲ, ਜਿਹੜੇ ਇਹ 4 ਨੇ ਇਹਨਾਂ ਚਾਰਾਂ ਨੂੰ ਦੇਖ ਕੇ ਤੁਹਾਨੂੰ ਬੈਂਡ ਸਕੋਰ ਮਿਲਦੇ ਆ। ਸਭ ਤੋਂ ਪਹਿਲਾਂ ਐਗਜ਼ਾਮੀਨਰ ਦੇਖ ਰਿਹਾ ਟਾਸਕ ਰਿਸਪੋਂਸ ਕਿ ਜੋ ਟੌਪਿਕ ਇਹਨੂੰ ਦਿੱਤਾ ਸੀ ਕੀ ਇਹਨੇ ਟੌਪਿਕ ਦੇ ਬਿਲਕੁਲ ਸਹੀ ਤਰੀਕੇ ਨਾਲ ਲਿਖਿਆ, ਆਊਟ ਆਫ ਟੌਪਿਕ ਤਾਂ ਨਹੀਂ ਗਿਆ, ਜਦੋਂ ਉਹਨੇ ਦੇਖਿਆ ਵੀ ਹਾਂ ਟੌਪਿਕ ਬੱਚੇ ਨੇ ਬਹੁਤ ਅੱਛਾ ਲਿਖਿਆ, ਥੋੜ੍ਹਾ ਬਹੁਤ ਉੱਪਰ ਨੀਚੇ ਹੋ ਗਿਆ, ਉਹਨੇ ਕੀ ਕਰਿਆ ਤੁਹਾਨੂੰ ਇਹ 'ਚੋਂ 8 ਦਿੱਤੇ। ਉਸ ਤੋਂ ਬਾਅਦ ਉਹਨੇ ਚੈੱਕ ਕੀਤਾ ਤੁਹਾਡਾ ਸਟਰਕਚਰ, ਇੰਟਰੋਡਕਸ਼ਨ ਲਿਖੀ ਹੈ ਸਹੀ, ਬਾਡੀ ਪੈਰਾਗ੍ਰਾਫ ਸਹੀ ਲਿਖਿਆ, ਪਰ ਇਹ 'ਚ ਐਗਜ਼ਾਮਪਲ ਨਹੀਂ ਐਡ ਕਰੀ, ਬਾਡੀ ਪੈਰਾਗ੍ਰਾਫ 2 'ਚ ਕਰਤੀ, ਸ਼ਾਇਦ ਤੁਸੀਂ ਸਟਰਕਚਰ 'ਚ ਐਗਜ਼ਾਮਪਲ ਭੁੱਲ ਗਏ ਹੋ, ਉਹਨੇ ਕਿਹਾ ਵੀ ਥੋੜ੍ਹੀ ਮਿਸਟੇਕ ਕਰ ਗਿਆ, ਚਲੋ ਕੋਈ ਨਾ, ਸਟਰਕਚਰ ਦੇ ਉਹਨੇ 9 'ਚੋਂ 7 ਦਿੱਤੇ। ਲੈਕਸੀਕਲ ਰਿਸੋਰਸਿਸ ਮਤਲਬ ਤੁਸੀਂ ਕਿੰਨੇ ਤਰੀਕੇ ਨਾਲ ਵਰਡਸ ਨੂੰ ਚੇਂਜ ਕਰ ਕਰਕੇ ਲਿਖਿਆ, ਕਿਲਿੰਗ ਨੂੰ ਸਲੋਟਰਿੰਗ ਵੀ ਲਿਖਿਆ ਸੀ, ਬੈਲੈਂਸ ਨੂੰ ਇਕੁਲਿਬ੍ਰੀਅਮ ਲਿਖਿਆ ਸੀਗਾ, ਓਇੰਗ ਟੂ ਲਿਖਿਆ ਸੀ, ਡਿਊ ਟੂ, ਵੀ ਚੇਂਜ ਕਰ ਕਰਕੇ ਕਿੰਨਾ ਲਿਖਦੇ ਹੋ, ਜਿਵੇਂ ਗਵਰਨਮੈਂਟ ਹੋ ਗਿਆ, ਅਥਾਰਿਟੀ ਹੋ ਗਿਆ, ਲਾਅ ਮੇਕਰ ਹੋ ਗਿਆ, ਰੈਜਿਮ ਹੋ ਗਿਆ, ਤੁਹਾਨੂੰ ਸਨਨੇਮ ਕਿੰਨੇ ਕੁ ਆਉਂਦੇ ਆ। ਉਹਨੇ ਦੇਖਿਆ ਕਿ ਬੱਚੇ ਨੇ ਤਾਂ ਬਹੁਤ ਵਧੀਆ ਲੈਵਲ ਦਾ ਲਿਖਿਆ, ਹਰ ਇੱਕ ਵਰਡ ਨੂੰ ਪ੍ਰੋਪਰ ਲਿਖਿਆ, ਉਹਨੇ 9-9 ਵੀ ਦਿੱਤਾ। ਗ੍ਰੈਮਰ ਦੇਖੀ ਤੁਹਾਡੀ, ਉਹਨੇ ਗ੍ਰੈਮਰ ਦੇਖੀ ਕਿ ਕਿਤੇ ਕਿਤੇ 1-2 ਥਾਂ ਤੇ ਤੁਹਾਡੀਆਂ ਮਿਸਟੇਕ ਨਿਕਲ ਗਈਆਂ ਉਹ ਤੋਂ ਬਾਈ ਚਾਂਸ, ਤਾਂ ਉਹਨੇ ਕੀ ਕਰਿਆ ਤੁਹਾਨੂੰ 7 ਦਿੱਤਾ। ਮਤਲਬ ਕੀ ਹੈਗਾ, ਇਹ ਗੱਲ ਯਾਦ ਰੱਖਿਓ, ਟਾਸਕ 1 ਹੁੰਦਾ ਜਿਹੜਾ ਰਾਈਟਿੰਗ ਦਾ ਉਹਦੇ 3 ਬੈਂਡ ਹੁੰਦੇ ਆ, ਜਿਹੜਾ ਟਾਸਕ 2 ਹੁੰਦਾ ਤੁਹਾਡਾ ਰਾਈਟਿੰਗ ਦਾ ਉਹਦੇ 6 ਹੁੰਦੇ ਆ, ਓਵਰਆਲ 9 ਹੁੰਦੇ ਆ। ਉਹਦੇ ਸਟਰਕਚਰ 'ਚ ਵੀ ਆਹੀ ਸਾਰੀਆਂ ਚੀਜ਼ਾਂ ਚੈੱਕ ਹੁੰਦੀਆਂ ਨੇ, ਟਾਸਕ 2 'ਚ ਵੀ ਆਹੀ ਸਾਰੀਆਂ ਚੀਜ਼ਾਂ ਚੈੱਕ ਹੁੰਦੀਆਂ ਨੇ। ਉਸ ਤੋਂ ਕੀ ਕਰੇਗਾ, ਆਪਦੇ ਕੈਲਕੂਲੇਟਰ ਨੂੰ ਲਏਗਾ,
लाइक दिस, उन्हें देखना तुहाडा स्कोर किवें बनेगा, उन्हें देखना फस्ट तो 8 दिता 7 फिर 9 फिर 7 31, उन्हें डिवाइड करना इनू 4 नाल 7.75, मतलब कि तुहाडा लगभग जिहड़ा स्कोर वह बनेगा वह 7.5 भी बन सकता है जां वह कोई पॉइंट्स के हिसाब नाल वह 8 भी बन सकता है। मतलब कहण दा इह है बच्चे कि इन्हां चीज़ां दे बैंड मिलदे आ तुहानूं, इस तों बिना कुछ भी नहीं। जिन्ना मर्जी तुसीं डरी चलो, जो मर्जी करी चलो, कदे भी ये नहीं होएगा तुक्का मार के आ गए, अपनी मर्जी नाल लिख के आ गए, बैंड आ गए, एवें कदे भी नहीं आते होंगे। ये गल याद रखियो, तो असली गल ये भी सुन लो मेरी गल, जिहड़े बच्चे नूं एक्टिव पैसिव आउंदे आ वह एक अद्धा सेंटेंस विच अपना ऐड कर सकता, वो तुहाडे लई बेनीफिशियल हुंदा तुहाडे बैंड स्कोर नूं लैके आउण दे लई, क्योंकि उस च सेंटेंस वेरिएशन का पता लग जाएगा। तो असल विच बहुत लोग ये सोचा कि कॉम्पलैक्स लिखो जिन्ना लिख सकते हो, बहुत टफ वोकैबलरी लिखो, जिन्ना मर्जी करो कदे बैंड स्कोर नहीं मिलता। आप दी फीलिंग नूं अच्छे तरीके नाल एक्सप्रेस करके आओ, दैट्स इट, यू आर द किंग ऑफ योर राइटिंग, डरन दी की लोड़ आ। तुसीं बहुत अच्छा लिख सकते हो किसी दूजे के व्यूज ना लो। बड़े बच्चे कहने सर आइडिया नहीं आता, बच्चे जेडी एग्जाम्पल दिना, मैं बोलिया बुरज खलीफा, जेडे बंदे ने कहे सारी उम्र च बुरज खलीफा के अंदर नहीं बढ़ के देखा, उन्होंने वो अंदर का आइडिया, वह माइंड कदम पिक्चर बना ही नहीं सकता उस चीज़ की। मेन चीज़ की है, जदों आप उस चीज़ फैमिलियर होंने, जे मैं गया होऊंगा तो मेरा माइंड नाल दी नाल उस चीज़ चक लेगा। एग्जाम्पल देखो ताजमहल, जिहड़े जिहड़े वीडियो देख रहे ना ऑटोमैटिकली ताजमहल उन्होंने निगाह दे विच आ गया, श्री हरिमंदर साहिब नाल दी नाल माइंड ने चक लिया, क्योंकि जो चीज़ ने देखी है वह इनू पता है, जो चीज़ ने नहीं देखी जिन्ना मर्जी जोर ला लो फिर वो आइडिया कदे आते नहीं है। इस करके आइडिया लैके आने के लिए वो तो वह टॉपिक्स के बारे पढ़ना शुरू कर दो, करंट जो इशूज चलते वो बारे पढ़ना शुरू कर दो, जो माइंड है ना जो बूस्ट होएगा, तो जिनी नॉलेज होएगी राइटिंग उन्नी वैल्यू बनेगी। सो थैंक यू सो मच, लव यू, टेक केयर। किसी को कोई गल का बुरा लग्या हो कि अच्छ सर ने जानवरों का टॉपिक उधर लिखता, बच्चे एक टॉपिक परफॉर्म करके दिखाया, इस तो बिना कुछ नहीं। मेरी किसी भी गल का किसी भी बंद थोड़ा बहुत भी बुरा लग्या हो मैं हाथ जोड़ के माफी मांगदा, ते दिलों पढ़ाउण दी कोशिश करदा, ते थैंक यू सो मच, लव यू, टेक केयर।